ਹੈਲੋ ਗਾਇਸ, ਵੈਲਕਮ ਟੂ ਮਾਈ ਚੈਨਲ। ਤੇ ਅੱਜ ਆਪਾਂ ਚੱਲੇ ਹਾਂ ਇੱਕ ਸੀ ਟਨਲ ਦੇਖਣ, ਜਿਹੜੀ ਜਲੰਧਰ ਦੇ ਵਿੱਚ ਆਈ ਹੋਈ ਹੈ, ਪਠਾਨਕੋਟ ਬਾਈਪਾਸ ਚੌਂਕ ਦੇ ਵਿੱਚ। ਤੇ ਮੇਰੇ ਨਾਲ ਮੇਰਾ ਇੱਕ ਦੋਸਤ ਹੈ, ਇਹ ਵੀ ਜਾ ਰਿਹਾ, ਮੇਰੇ ਨਾਲ ਪੜ੍ਹਦਾ ਹੁੰਦਾ ਸੀਗਾ। ਤੇ ਅੱਜ ਇਹਨੂੰ ਵੀ ਮੈਂ ਨਾਲ ਲੈ ਕੇ ਚੱਲਾਂ ਵਾ। ਚਲੋ ਫਿਰ ਚੱਲੀਏ।